ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿਆਰ ਭਰੀ, ਮੈਂ ਅਮਰੀਕ ਸੈਣੀ, ਅਤੇ ਅੱਜ ਆਪਾਂ ਬਣਾਵਾਂਗੇ ਇੱਕ ਪੈਰੇ 'ਤੇ ਪੂਰਾ ਗਾਣਾ। ਵੀ ਇੱਕ ਵੋਕਲ 'ਤੇ ਆ ਜਿਹੜਾ ਗਾਣਾ ਕਿੱਦਾਂ ਬਣਦਾ ਹੈ, ਕਿਵੇਂ ਕੀ ਯੂਜ਼ ਹੁੰਦਾ ਹੈ ਨਾ, ਅੱਜ ਆਪਾਂ ਸਾਰੀ ਗੱਲ ਦੇਖਾਂਗੇ। ਸਭ ਤੋਂ ਪਹਿਲਾਂ ਆਪਾਂ ਵੋਕਲ ਸੁਣਦੇ ਹਾਂ। ਜਾਗ ਜਾਗ ਰਾਤਾਂ ਮੈਂ ਕੱਟਦਾ ਰਿਹਾ, ਪਰ ਮੇਰੇ ਤੇ ਜਮਾਨਾ ਹੱਸਦਾ ਰਿਹਾ। ਹਿੰਮਤ ਨਾ ਹਾਰੀ ਮੈਂ ਲੱਗਿਆ ਰਿਹਾ, ਟਾਈਮ ਦੇ ਪਿੱਛੇ ਪਿੱਛੇ ਮੈਂ ਭੱਜਦਾ ਰਿਹਾ। ਹੇਟਰਾਂ ਨੂੰ ਹੁਣ ਦੇਖ ਸੋਹਣੀਏ, ਕੱਲਾ ਕੱਲਾ ਮੇਰਾ ਬੋਲ ਰੋਲਦਾ। ਜੇ ਮਿਹਨਤ ਮੈਂ ਕੀਤੀ ਦੇਖ ਗੋਰੀਏ, ਤਾਂ ਹੀ ਤਾਂ ਨੀ ਗੱਭਰੂ ਦਾ ਨਾਂ ਬੋਲਦਾ। ਠੀਕ ਹੈ ਜੀ, ਆਪਾਂ ਨੇ ਵੋਕਲ ਸੁਣੀ। ਕੀ ਹੈ ਹੁਣ ਵੋਕਲ 'ਚ ਨੋਇਸ ਇੰਨੀ? ਸਭ ਤੋਂ ਪਹਿਲਾਂ ਨੋਇਸ ਕਿਵੇਂ ਖਤਮ ਕਰੀ ਜਾਂਦੀ ਹੈ? ਮੰਨ ਲਓ ਵੋਕਲ 'ਚ ਕੋਈ, ਤੁਸੀਂ ਇੱਥੇ ਕਲਿੱਕ ਕਰਨਾ ਹੈ ਐਡਿਟ ਸੈਂਪਲ 'ਤੇ ਜਾ ਕੇ, ਠੀਕ ਹੈ, ਆ ਜਿੰਨੀ ਨੋਇਸ ਵਾਲੀ ਜਗ੍ਹਾ ਨੂੰ ਸਿਲੈਕਟ ਕਰ ਲੈਣਾ। ਉਸ ਤੋਂ ਬਾਅਦ ਇੱਥੇ ਜਾਣਾ ਹੈ ਆਪਾਂ ਨੇ, ਇੱਥੇ ਆ ਜਿੱਥੇ ਚਾਕੂ ਜਾ ਨਾ ਸੋਰੀ ਬ੍ਰਸ਼ 'ਤੇ ਜਾਣਾ, ਇਸ 'ਤੇ ਕਰਨਾ ਹੈ ਰਾਈਟ ਕਲਿੱਕ। ਰਾਈਟ ਕਲਿੱਕ ਕਰ ਲੇਂਗੇ ਤਾਂ ਇਹਦੀ ਸਾਰੀ ਉਹ ਆਪਣੀ ਕਰ ਲਈ ਉਸਨੇ। ਉਸ ਤੋਂ ਬਾਅਦ ਕੰਟਰੋਲ ਏ ਕਰਕੇ ਫਿਰ ਇਸ 'ਤੇ ਲੈਫਟ ਕਲਿੱਕ ਕਰਨਾ ਹੈ, ਇਹਨੂੰ ਇੱਥੋਂ ਫੁੱਲ ਕਰ ਦੇਣਾ। ਫੁੱਲ ਨਹੀਂ, ਆਪਣੇ ਹਿਸਾਬ ਨਾਲ ਸੁਣ ਸੁਣ ਕੇ ਪ੍ਰੀਵਿਊ ਚੈੱਕ ਕਰਨਾ ਹੈ, ਤਾਂ ਕਿ ਜਿਹੜੀ ਵੋਕਲ 'ਚੋਂ ਰਿਮੂਵ ਗੈਬ ਹੋ ਸਕੇ। ਆ ਦੇਖੋ ਸਾਰੀ ਇੱਥੋਂ ਗੈਬ ਹੋ ਗਈ, ਇਹਨੂੰ ਚੱਕ ਕੇ ਆਪਾਂ ਇੱਥੇ ਰੱਖ ਲਓ। ਠੀਕ ਹੈ ਜੀ, ਹੁਣ ਵੋਕਲ 'ਚ ਜਾਗ ਜਾਗ ਰਾਤਾਂ ਮੈਂ ਕੱਟ। ਜਿਹੜੀ ਆਪਣੀ ਉਹ ਹੈ ਸਾਰੀ ਆਪਣੀ ਵੋਕਲ, ਉਹ ਸਾਰੀ ਮਤਲਬ ਨੋਇਸ ਹੈ ਜਿਹੜੀ ਪਿੱਛੇ ਆਉਂਦੀ ਸੀ, ਉਹ ਆਵਾਜ਼ ਉਹ ਸਾਰੀ ਕਲੀਨ ਹੋ ਗਈ। ਠੀਕ ਹੈ ਜੀ, ਹੁਣ ਅਗਲਾ ਪ੍ਰੋਸੈਸ ਕੀ ਹੁੰਦਾ ਹੈ ਗਾਣੇ ਦਾ? ਜਦੋਂ ਆਪਣੇ ਵੋਕਲ ਆ ਗਈ, ਸਭ ਤੋਂ ਪਹਿਲਾਂ ਗਾਣੇ 'ਚ ਦੋ ਚੀਜ਼ਾਂ ਮੇਨ ਹੁੰਦੀ ਹੈ, ਗਾਣੇ ਦਾ ਸਕੇਲ ਅਤੇ ਗਾਣੇ ਦੀ ਸਪੀਡ, ਜਿਹਨੂੰ ਟੈਂਪੋ ਕਹਿੰਦੇ ਆ। ਹੁਣ ਗਾਣੇ ਦਾ BPM 86 ਹੈ, ਠੀਕ ਹੈ ਜੀ, ਅਤੇ ਹੁਣ ਆਪਾਂ ਗਾਣੇ ਦੀ ਕੀ, ਸਭ ਤੋਂ ਪਹਿਲਾਂ ਕੀ ਹੁੰਦਾ ਗਾਣੇ ਦੀ ਕੀ ਲੱਭੀ ਜਾਂਦੀ ਹੈ, ਕੀ ਕਿਹੜੀ ਕੀ 'ਤੇ ਗਾਣਾ ਹੈ, ਐਫ 'ਤੇ, ਜੀ 'ਤੇ, ਏ 'ਤੇ, ਕੇ 'ਤੇ। ਜਾਗ ਫਿਲਮ ਜਾਗ ਪਈ ਆ ਰਾਤਾਂ ਪੈਨ ਡਰਾਈਵ ਤੇਰੀ, ਫਿਲਮ ਮੈਂ ਪਾਤੀ ਤੀ, ਠੀਕ ਹੈ। ਉਸ ਤੋਂ ਬਾਅਦ ਕੀ ਹੁੰਦਾ, ਸੋਰੀ, ਉਸ ਤੋਂ ਬਾਅਦ ਕੀ ਹੁੰਦਾ ਹੈ ਆਪਣਾ, ਹਾਂ, ਸਭ ਤੋਂ ਪਹਿਲਾਂ ਕੀ ਲੱਭੀ ਜਾਂਦੀ ਹੈ। ਠੀਕ ਹੈ ਜੀ, ਮੰਨ ਲਓ ਏ 'ਤੇ ਗਾਣਾ, ਬੀ 'ਤੇ ਗਾਣਾ, ਐਫ 'ਤੇ ਗਾਣਾ, ਜੀ 'ਤੇ ਗਾਣਾ, ਜਦੋਂ ਉਹ ਆਪਾਂ ਨੂੰ ਸਿਲੈਕਟ ਹੋ ਗਈ, ਮਿਲ ਗਈ, ਉਸ ਤੋਂ ਬਾਅਦ ਗਾਣੇ ਦਾ ਸਕੇਲ ਲੱਭਿਆ ਜਾਂਦਾ ਵੀ ਕਿਹੜੇ ਰਾਗ 'ਚ ਗਾਣਾ, ਜਿਵੇਂ ਦਰਬਾਰੀ 'ਚ ਹੈ, ਭੈਰਵੀ 'ਚ ਹੈ, ਮੈਜਰ 'ਚ ਹੈ ਕਿ ਮਾਈਨਰ 'ਚ। ਠੀਕ ਹੈ ਜੀ, ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਕੀ ਕਰਾਂਗੇ, ਗਾਣੇ ਦਾ BPM ਸਿਲੈਕਟ ਕਰ ਲਿਆ 86, ਠੀਕ ਹੈ ਮੇਰਾ ਵੀਰ। ਉਸ ਤੋਂ ਬਾਅਦ ਕੀ ਹੁੰਦਾ ਹੈ, ਸਭ ਤੋਂ ਪਹਿਲਾਂ ਗਾਣੇ ਦੀ ਹਮੇਸ਼ਾ ਕੀ ਲੱਭੀ ਜਾਂਦੀ ਹੈ, ਹੁਣ ਆਪਾਂ ਦੇਖਣਾ ਵੀ ਗਾਣਾ ਜਿਹੜਾ ਕਿਹੜੀ ਕੀ 'ਤੇ ਹੈ। ਠੀਕ ਹੈ, ਹੁਣ ਸਭ ਤੋਂ ਪਹਿਲਾਂ ਆਪਾਂ ਵੋਕਲ ਸੁਣਾਂਗੇ ਅਤੇ ਨਾਲ ਨਾਲ ਆਪਾਂ ਦੇਖਾਂਗੇ ਪਿਆਨੋ ਵਜਾਵਾਂਗੇ, FL ਕੀ ਲੈ ਲਾਂਗੇ, ਬੇਸਿਕ ਪਿਆਨੋ, ਅਤੇ ਮੈਚ ਕਰਨ ਦੀ ਕੋਸ਼ਿਸ਼ ਕਰਾਂਗੇ ਵੋਕਲ ਨਾਲ ਵੀ ਕਿਹੜੀ ਕੀ ਆ ਜਿਹੜੀ ਮੈਚ ਹੋ ਰਹੀ ਆ। ਆ ਜਾਓ ਫਿਰ ਦੇਖਦੇ ਆ, ਪਹਿਲਾਂ ਵੋਕਲ ਦੇ ਨਾਲ ਨਾਲ ਸੁਣਦੇ ਅਤੇ ਨਾਲੇ ਚੈੱਕ ਕਰ। ਜਾਗ ਜਾਗ ਰਾਤਾਂ ਮੈਂ ਕੱਟਦਾ ਰਿਹਾ, ਪਰ ਮੇਰੇ ਤੇ ਜਮਾਨਾ ਹੱਸਦਾ ਰਿਹਾ। ਹਿੰਮਤ ਨਾ ਹਾਰੀ ਮੈਂ ਲੱਗਿਆ ਰਿਹਾ, ਟਾਈਮ ਦੇ ਪਿੱਛੇ ਪਿੱਛੇ ਮੈਂ ਭੱਜਦਾ ਰਿਹਾ। ਹੇਟਰਾਂ ਨੂੰ ਹੁਣ ਦੇਖ ਸੋਹਣੀਏ, ਕੱਲਾ ਕੱਲਾ ਮੇਰਾ ਬੋਲ ਰੋਲਦਾ। ਜੇ ਮਿਹਨਤ ਮੈਂ ਕੀਤੀ ਦੇਖ ਜਾਗ ਰਾਤਾਂ ਮੈਂ ਕੱਟਦਾ ਰਿਹਾ, ਪਰ ਮੇਰੇ ਤੇ ਜਮਾਨਾ ਹੱਸਦਾ ਰਿਹਾ। ਹਿੰਮਤ ਨਾ ਹਾਰੀ ਮੈਂ ਲੱਗਿਆ ਰਿਹਾ, ਟਾਈਮ ਦੇ ਪਿੱਛੇ ਪਿੱਛੇ ਮੈਂ ਭੱਜਦਾ ਰਿਹਾ। ਹੇਟਰਾਂ ਨੂੰ ਹੁਣ ਦੇਖ ਸੋਹਣੀਏ। ਹਾਂਜੀ, ਜਿਹੜੀ ਗਾਣੇ ਦੀ ਆਪਣੀ ਕੀ ਲੱਭੀ, ਉਹ ਜੀ ਸ਼ਾਰਪ ਹੈ, ਪੰਜ ਜਿਹਨੂੰ ਕਹਿੰਦੇ ਆ ਚੌਥਾ ਕਾਲਾ। ਠੀਕ, ਹੁਣ ਆਪਾਂ ਨੂੰ ਮੰਨ ਲਓ ਇਹ ਮਿਲ ਗਈ, ਹੁਣ ਆਪਾਂ ਪਿਆਨੋ ਰੋਲ 'ਚ ਜਾਵਾਂਗੇ। ਸਭ ਤੋਂ ਪਹਿਲਾਂ ਮੰਨ ਲਓ ਆਪਾਂ ਨੂੰ ਇਹ ਗਾਣੇ ਦੀ ਜਿਹੜੀ ਕੀ ਹੈ ਆਪਾਂ ਨੂੰ ਮਿਲ ਗਈ, ਐਫ ਆਪਣਾ ਸੋਰੀ ਜੀ ਸ਼ਾਰਪ ਮਿਲ ਗਈ। ਠੀਕ ਹੈ ਜੀ, ਜੀ ਸ਼ਾਰਪ। ਹੁਣ ਗਾਣੇ ਦਾ ਸਕੇਲ ਦੇਖਣਾ, ਮੇਜਰ 'ਚ ਹੈ ਗਾਣਾ, ਮਾਈਨਰ 'ਚ ਹੈ ਗਾਣਾ, ਦੋਏ ਗਾਣੇ ਹੁੰਦੇ ਆ, ਮੇਜਰ ਹੈ। ਠੀਕ ਹੈ ਜੀ, ਸਭ ਤੋਂ ਪਹਿਲਾਂ ਹਮੇਸ਼ਾ ਆਪਾਂ ਹੁਣ ਲਾ ਕੇ ਦੇਖਦੇ ਹਾਂ, ਪਹਿਲਾਂ ਮਾਈਨਰ ਦੀ ਕੀ ਲਾ ਕੇ ਦੇਖਣੀ, ਕੰਨਾਂ ਦੀ ਪ੍ਰੈਕਟਿਸ ਜ਼ਰੂਰੀ ਹੈ, ਕੰਨਾਂ ਦੇ ਸੁਣਨ 'ਤੇ ਪਤਾ ਲੱਗੂਗਾ।
ਮੈਂ ਇੰਨਾ ਮੈਨੂੰ ਵੀ ਨਹੀਂ ਪਤਾ, ਮੈਂ ਕੰਨਾਂ 'ਤੇ ਸੁਣ ਕੇ ਗਮ ਗੌਲੇ ਕੌਡ ਕੱਢਦਾ, ਮੈਂ ਬਹੁਤਾ ਥਿਊਰੀ ਮੰਨੀ ਜਾਂਦਾ ਹੈਗਾ, ਸਮਝ ਗਏ ਤੁਸੀਂ? ਆਹ ਸੁਣਦੇ ਆ ਪਹਿਲਾ ਕੌਡ ਕੀ ਹੈ ਆਪਣਾ। ਜਾਗ ਜਾ ਕੇ ਰਾਤਾਂ ਮੈਂ ਕੱਟਦਾ, ਜਾਗ ਜਾ ਕੇ ਰਾਤਾਂ। ਠੀਕ ਹੈ, ਅਤੇ ਹੁਣ ਸੁਣਦੇ ਆ ਮੇਜਰ, ਕਿਹੜਾ ਸੁਣ 'ਚ ਵਧੀਆ ਲੱਗ ਰਿਹਾ ਨਾਲ? ਜਾਗ ਜਾ ਕੇ ਰਾਤਾਂ ਮੈਂ ਕੱਟਦਾ ਰਿਹਾ, ਜਾਗ ਜਾ ਕੇ ਰਾਤਾਂ ਮਾਈਨਰ। ਜਾਗ ਜਾ ਕੇ ਰਾਤਾਂ ਮੈਂ, ਜਾਗ ਜਾ ਕੇ ਰਾਤਾਂ ਮੈਂ। ਦੇਖੋ ਜਿਹੜੀ ਮਾਈਨਰ ਦੀ ਵਾਈਬ ਹੈ ਥੋੜ੍ਹੀ ਜਿਹੀ ਵਧੀਆ ਆ ਰਹੀ ਹੈ ਨਾ, ਇਸ ਕਰਕੇ ਜਿਹੜਾ ਆਪਣਾ ਇਹ ਗਾਣਾ ਆ ਇਹ ਹੈਗਾ ਇਹ ਜੀ ਸ਼ਾਰਪ ਮਾਈਨਰ 'ਚ, ਜਿਹਨੂੰ ਦਰਬਾਰੀ ਰਾਗ ਕਿਹਾ ਜਾਂਦਾ ਹੈ। ਠੀਕ ਹੈ ਜੀ, ਆਪਾਂ ਨੂੰ ਇਹ ਮਿਲ ਗਈ ਕੀ ਰਾਗ, ਉਹ ਮਿਲ ਗਿਆ। ਜਾਗ ਜਾ ਕੇ ਬੇਸ ਨੋਟ ਲਾ ਲਾਂਗੇ ਅਤੇ ਅਗਲਾ ਕੌਡ ਦੇਖਾਂਗੇ ਕਿਹੜਾ ਆਉਂਦਾ ਹੈ। ਠੀਕ ਹੈ, ਸੁਣਦੇ ਆ ਜੀ। ਜਾਗ ਜਾ ਕੇ ਰਾਤਾਂ ਮੈਂ ਕੱਟਦਾ ਰਿਹਾ, ਪਰ ਮੇਰੇ ਪਰ ਜਾਗ ਜਾ ਕੇ ਰਾਤਾਂ ਮੈਂ ਕੱਟਦਾ ਰਿਹਾ, ਪਰ ਮੇਰੇ ਤੇ ਜਮਾਨਾ। ਜਾਗ ਜਾ ਕੇ ਰਾਤਾਂ ਮੈਂ ਕੱਟਦਾ ਰਿਹਾ, ਪਰ ਮੇਰੇ ਤੇ ਜਮਾਨਾ। ਜਾਗ ਜਾ ਕੇ ਰਾਤਾਂ ਮੈਂ ਕੱਟਦਾ ਰਿਹਾ, ਪਰ ਮੇਰੇ ਤੇ ਜਮਾਨਾ। ਇੱਥੇ ਸੀ ਠੀਕ ਲੱਗ ਰਿਹਾ। ਜਾਗ ਜਾ ਕੇ ਰਾਤਾਂ ਮੈਂ ਕੱਟਦਾ ਰਿਹਾ, ਪਰ ਮੇਰੇ ਤੇ ਜਮਾਨਾ। ਮੇਰੇ ਜਾਗ ਜਾ ਕੇ ਰਾਤ ਸੁਣ ਕੇ ਕਰਨਾ। ਠੀਕ ਹੈ ਜੀ, ਇਹ ਹੋ ਗਿਆ ਆਪਣਾ ਮਾਈਨਰ, ਇਹਨੂੰ ਸੁਣਦੇ ਆ ਹੁਣ ਮਾਈਨਰ 'ਚ ਮੈਚ ਕਰਦਾ ਨਾਲ। ਜਾਗ ਜਾ ਕੇ ਰਾਤਾਂ ਮੈਂ ਕੱਟਦਾ ਰਿਹਾ, ਪਰ ਮੇਰੇ ਤੇ ਜਮਾਨਾ। ਜਾਗ ਜਾ ਕੇ ਰਾਤਾਂ ਮੈਂ ਕੱਟਦਾ ਰਿਹਾ, ਪਰ ਮੇਰੇ ਤੇ ਮੇਜਰ ਲੱਗਦੇ। ਜਾਗ ਜਾ ਕੇ ਰਾਤਾਂ ਮੈਂ ਕੱਟਦਾ ਰਿਹਾ, ਪਰ ਮੇਰੇ ਤੇ ਜਮਾਨਾ। ਠੀਕ ਹੈ ਜੀ, ਬਸ ਆਪਾਂ ਨੂੰ ਦੋ ਕੌਡ ਮਿਲ ਗਏ, ਇਹੀ ਕਾਪੀ ਪੇਸਟ ਆਪਾਂ ਨੇ ਜਿਹੜੇ ਅੱਗੇ ਕਰ ਦੇਣੇ। ਹੁਣ ਗਾਣੇ ਦਾ ਆਪਾਂ ਨੂੰ ਸਕੇਲ ਵੀ ਮਿਲ ਗਿਆ ਅਤੇ ਕੀ ਵੀ ਮਿਲ ਗਈ। ਠੀਕ ਹੈ ਜੀ, ਗਾਣੇ ਸਾਰੇ ਲਾ ਲੈਣੇ। ਲਓ ਜੀ ਹੁਣ ਆਪਾਂ ਸੁਣਦੇ ਹਾਂ ਪਹਿਲਾਂ ਕੌਡ ਨਾਲ ਕਿੱਦਾਂ ਮਤਲਬ ਸਾਊਂਡ ਕਰਦੇ ਆ ਸੁਣਨ 'ਚ, ਆ ਜਾਓ ਫਿਰ। ਜਾਗ ਜਾ ਕੇ ਰਾਤਾਂ ਮੈਂ ਕੱਟਦਾ ਰਿਹਾ, ਪਰ ਮੇਰੇ ਤੇ ਜਮਾਨਾ ਹੱਸਦਾ ਰਿਹਾ। ਹਿੰਮਤ ਨਾ ਹਾਰੀ ਮੈਂ ਲੱਗਿਆ ਰਿਹਾ, ਟਾਈਮ ਦੇ ਪਿੱਛੇ ਪਿੱਛੇ ਮੈਂ ਭੱਜਦਾ ਰਿਹਾ। ਹੇਟਰਾਂ ਨੂੰ ਹੁਣ ਦੇਖ ਸੋਹਣੀਏ, ਕੱਲਾ ਕੱਲਾ ਮੇਰਾ ਬੋਲ ਰੋਲਦਾ ਹੈ। ਜੇ ਮਿਹਨਤ ਮੈਂ ਕੀਤੀ ਦੇਖ ਗੋਰੀਏ, ਤਾਂ ਹੀ ਤਾਂ ਨੀ ਗੱਭਰੂ ਦਾ ਨਾਂ ਬੋਲਦਾ ਹੈ। ਜੇ ਮਿਹਨਤ ਮੈਂ ਕੀਤੀ ਦੇਖ ਗੋਰੀਏ, ਤਾਂ ਹੀ ਤਾਂ ਨੀ ਗੱਭਰੂ ਦਾ ਨਾਂ ਬੋਲਦਾ ਹੈ। ਦੇਖੋ ਗਾਣੇ ਨਾਲ ਕੌਡ ਹੈ ਨਾ, ਜਦੋਂ ਗਾਣੇ ਦੀ ਕੌਡ ਮੈਚ ਹੋ ਜਾਂਦੀ ਵਾਈਬ ਬਣ ਜਾਂਦੀ ਹੈ, ਹੁਣ ਆਪਾਂ ਨੂੰ ਸਾਰਾ ਕੁਝ ਪਤਾ ਲੱਗ ਗਿਆ, ਬਸ ਹੁਣ ਇਹਦੀ ਰਿਕਾਰਡਿੰਗ ਹੈ ਜਿਹੜਾ ਸਾਰਾ ਗਾਣਾ ਬਣੂਗਾ। ਠੀਕ ਹੈ ਜੀ, ਸਭ ਤੋਂ ਪਹਿਲਾਂ ਆਪਾਂ ਰੇਂਜ ਕਰਦੇ ਹਾਂ ਬੀਟ ਦੀ, ਇਹਨੂੰ ਕਿਵੇਂ ਬਣਾਉਣਾ, ਹਿਪ ਹੋਪ ਬਣਾਉਣਾ, ਉਹ ਆਪ ਦੀ ਤੁਸੀਂ ਫੀਲਿੰਗ ਆ ਵੀ ਗਾਣਾ ਕਿਸ ਜੋਨਰ 'ਚ ਬਣਾਉਣਾ ਚਾਹੁੰਦੇ ਹੋ। ਠੀਕ ਹੈ, ਸਭ ਤੋਂ ਪਹਿਲਾਂ ਆਪਾਂ ਹੁੱਕ ਲਾਈਨ 'ਤੇ ਚਲੇ ਜਾਵਾਂਗੇ।
ਥੋੜੇ ਬਹੁਤੇ ਪ੍ਰਕਸ਼ਨ ਐਡ ਕਰਾਂਗੇ ਆਪਾਂ। ਪ੍ਰਕਸ਼ਨ ਲੱਗ ਗਏ ਥੋੜ੍ਹੇ, ਹੁਣ ਆਪਾਂ ਨੇ ਕੀ ਕਰਨਾ, ਹੁਣ ਮੈਲਡੀ ਬਾਰੇ ਸੋਚਦੇ ਹਾਂ ਹੁਣ, ਹੈ ਨਾ, ਕਿਵੇਂ ਮੈਲਡੀ ਜਾਊਂਗੀ, ਚੈੱਕ ਕਰਦੇ ਹਾਂ ਜੋ ਆਪਾਂ ਕੌਡਾਂ ਦੇ ਰਿਕਾਰਡਿੰਗ ਚੱਲਣਾ, ਜਿਹੜੇ ਇਹਦੇ ਕੌਡ ਆ, ਠੀਕ ਹੈ, ਉਹਦੇ ਉਹਦੇ ਵਿੱਚ ਵਿੱਚ ਰਹਿ ਕੇ ਆਪਾਂ ਮੈਲੋਡੀ ਕ੍ਰੀਏਟ ਕਰਨੀ ਹੈ। ਸਿੰਪਲ ਬੇਸ ਰੱਖੀ ਆਪਾਂ ਨੇ, ਹੈ ਨਾ, ਕੋਈ ਉਹ ਨਹੀਂ ਲਾਇਆ ਜ਼ਿਆਦਾ, ਹੈ ਨਾ, ਕਿਉਂਕਿ ਕੀ ਹੁੰਦਾ ਹੈ, ਗਾਣੇ ਦੇ ਹਿਸਾਬ ਨਾਲ ਬੇਸ ਬਣਾਈ ਜਾਂਦੀ ਹੈ, ਤੁਸੀਂ ਗਾਣੇ ਦੀ ਬੀਟ ਦੇ ਹਿਸਾਬ ਨਾਲ ਵੀ ਬੇਸ ਬਣਾ ਸਕਦੇ ਹੋ, ਅਤੇ ਸਿੰਪਲ ਵੀ, ਗਾਣੇ ਦੇ ਮੂਡ 'ਤੇ ਡਿਪੈਂਡ ਹੁੰਦਾ ਕਿੱਦਾਂ। ਠੀਕ ਹੈ ਜੀ, ਹੁਣ ਕੀ ਹੁੰਦਾ, ਹੁਣ ਆਪਾਂ ਲਾ ਲਓ ਇੱਕ ਅੱਧਾ ਕੋਈ ਲੂਪ ਜੇ ਆਪਣੇ ਕੋਲ ਪਿਆ ਵਧੀਆ ਜਾ, ਲੂਪ ਨਾਲ ਕੀ ਹੈ, ਥੋੜ੍ਹੀ ਜਿਹੀ ਰਿਚਨੈਸ ਜ਼ਿਆਦਾ ਆ ਜਾਂਦੀ ਹੈ, ਗਾਣਾ ਸੁਣ 'ਚ ਵਧੀਆ ਲੱਗਦਾ, ਥੋੜ੍ਹੀ ਜਿਹੀ ਵਾਈਬ ਬਣ ਜਾਂਦੀ ਹੈ ਗਾਣੇ ਦੀ, ਹੈ ਨਾ। ਆਪਾਂ ਹੈਂਡਮੇਡ ਗਾਣਾ ਬਹੁਤਾ ਵਧੀਆ ਬਣਾ ਵੀ ਸਕਦੇ ਹਾਂ, ਆਪਦਾ ਦਿਮਾਗ ਹੈ। ਫਿਲਹਾਲ ਆਪਾਂ ਕੋਈ ਅੱਛਾ ਜਿਹਾ ਲੂਪ ਦੇਖਾਂਗੇ, ਠੀਕ ਹੈ, ਜਿਹੜਾ ਇਹਦੇ ਰਿਕਾਰਡਿੰਗ ਸੈਂਪਲਿੰਗ ਕਰਕੇ ਆਪਾਂ ਕਿਵੇਂ ਇਹ ਜਿਹੜਾ ਬਣਾ ਸਕਦੇ ਹਾਂ।
ਮੇਰਾ ਤਾਂ ਮੈਂ ਦੇਖੀ ਜਾਵੇ ਬਾਕੀ ਨੂੰ ਕੀ ਵੇਖ ਬਣਾਉਂਦਾ ਚੈੱਕ ਕਰੋ ਠੀਕ ਹੈ ਜੀ। ਦੇਖੋ ਗਾਣੇ 'ਚ ਕਿੰਨੀ ਵਾਈ ਵਧੀਆ ਬਣਨ ਲੱਗ ਗਈ ਲੂਪ ਲਾਉਣ ਨਾਲ, ਇੱਕ ਸਿਰਫ ਲੂਪ ਨਾਲ। ਅੱਜ ਕੱਲ੍ਹ ਗਾਣੇ 'ਚ ਕੀ ਇੱਕ ਲੂਪ ਹੁੰਦਾ ਕਿ ਇੱਕ ਸਨੇਅਰ ਬੇਸ, ਦੈਟਸ ਇਟ। ਅਤੇ ਆਪਾਂ ਫਿਰ ਵੀ ਚਲੋ ਬਣਾ ਰਹੇ ਹਾਂ, ਦੇਖੋ ਚੈੱਕ ਕਰੋ ਕਿ ਮੈਂ ਨਾ ਇੱਕ ਵਾਈ ਵਜਾਉਣ ਲੱਗ ਗਈ। ਜਾਗ ਜਾ ਕੇ ਰਾਤਾਂ ਮੈਂ ਕੱਟਦਾ ਰਿਹਾ, ਪਰ ਮੇਰੇ ਤੇ ਜਮਾਨਾ ਹੱਸਦਾ ਰਿਹਾ, ਹਿੰਮਤ ਨਾ ਹਾਰੀ ਮੈਂ ਲੱਗਿਆ ਰਿਹਾ, ਟਾਈਮ ਦੇ ਪਿੱਛੇ ਪਿੱਛੇ ਮੈਂ ਭੱਜਦਾ ਰਿਹਾ, ਹੇਟਰਾਂ ਨੂੰ ਮੈਂ ਦੇਖ ਸੋਣੀਏ, ਕੱਲਾ ਕੱਲਾ ਮੇਰਾ ਬੋਲ ਰੋਲਦਾ ਹੈ, ਜੇ ਮੇਰੇ ਤੇ ਮੈਂ ਕੀ ਗਾਣਾ ਰੇਡੀ ਦੇ ਵਿੱਚ ਕੀ ਹੈ। ਬਾਕੀ ਜਦੋਂ ਮਿਕਸਿੰਗ ਵਧੀਆ ਕਰਤੀ, ਆਊਟਪੁੱਟ ਵਧੀਆ ਹੀ ਸੁਣ 'ਚ ਵਧੀਆ ਲੱਗੂਗਾ। ਇਹ ਤਾਂ ਹੁਣ ਵੋਕਲ ਦੁਬਾਰਾ ਰਿਕਾਰਡ ਕਰਾਂਗੇ ਆਪਾਂ, ਪ੍ਰੋਪਰ ਬਣਾਵਾਂਗੇ ਇਹ ਗਾਣੇ ਨੂੰ, ਠੀਕ ਹੈ। ਹੁਣ ਆਪਾਂ ਇੰਟਰੋ ਬਣਾ, ਇੰਟਰੋ 'ਚ ਕੀ ਹੁੰਦਾ, ਬਹੁਤਾ ਕੁਛ ਨਹੀਂ ਕਰਨਾ, ਇੱਥੋਂ ਥੋੜ੍ਹੀ ਮੈਲਡੀ ਚੱਕ ਕੇ ਲਗਾ ਦਿਉ, ਇਹ ਲੂਪ ਲਗਾ ਦਿਉ ਤੁਸੀਂ ਮਾੜਾ ਜਿਹਾ। ਆਹ ਲਓ ਜੀ ਇੰਟਰੋ ਤਿਆਰ ਆ, ਆਪਣੀ ਸੁਣਦੇ ਆ। ਵਧੀਆ ਲੱਗੇ ਵੀਡੀਓ ਲਾਈਕ ਕਰਿਓ। ਜਾਗ ਜਾ ਕੇ ਰਾਤਾਂ ਮੈਂ ਕੱਟਦਾ ਰਿਹਾ, ਪਰ ਮੇਰੇ ਤੇ ਜਮਾਨਾ ਹੱਸਦਾ ਰਿਹਾ, ਹਿੰਮਤ ਨਾ ਹਾਰੀ ਮੈਂ ਲੱਗਿਆ ਰਿਹਾ, ਟਾਈਮ ਦੇ ਪਿੱਛੇ ਪਿੱਛੇ ਮੈਂ ਭੱਜਦਾ ਰਿਹਾ, ਹੇਟਰਾਂ ਨੂੰ ਹੁਣ ਦੇਖ ਸੋਣੀਏ, ਕੱਲਾ ਕੱਲਾ ਮੇਰਾ ਬੋਲ ਰੋਲਦਾ ਹੈ, ਜੇ ਮੇਰੇ ਤੇ ਮੈਂ ਕੀ ਦੇਖ ਗੋਰੀਏ, ਤਾਹੀ ਤਾਹੀ ਗੱਭਰੂ ਦਾ ਨਾ ਬੋਲਦਾ ਹੈ, ਜੇ ਮੇਰੇ ਤੇ ਮੈਂ ਕੀ ਦੇਖ ਗੋਰੀਏ, ਤਾਹੀ ਤਾਹੀ ਗੱਭਰੂ ਦਾ ਨਾ ਬੋਲਦਾ ਹੈ। ਜੀ ਆਹ ਆਪਣੀ ਪ੍ਰੋਡਕਸ਼ਨ 'ਤੇ ਗਾਣਾ ਤੁਹਾਨੂੰ ਦਿਖਾਇਆ ਕਿੱਦਾਂ ਇੱਕ ਗਾਣੇ ਦੀ, ਜਿਹੜੀ ਬਹੁਤਾ ਟਾਈਮ ਨਹੀਂ ਲੱਗਦਾ ਜਦੋਂ ਆਪਾਂ ਨੂੰ ਗਾਣੇ ਦੀ, ਇਹ ਤੁਹਾਡੀ ਪ੍ਰੈਕਟਿਸ ਦੇ ਹਿਸਾਬ ਨਾਲ ਹੋਊਗਾ ਨਾ ਵੀ ਗਾਣਾ ਬਣਾਉਣ ਨੂੰ, ਬਣਨੇ ਨੂੰ 10 ਮਿੰਟ 'ਚ ਵੀ ਬਣ ਜਾਂਦਾ, ਦੋ ਦੋ ਦਿਨ ਵੀ ਲੱਗ ਜਾਂਦੇ, ਮਹੀਨਾ ਵੀ ਲੱਗ ਜਾਂਦਾ। ਬਾਕੀ ਆਪ 'ਤੇ ਡਿਪੈਂਡ ਆ ਕਿੰਨੀ ਪ੍ਰੈਕਟਿਸ ਕਰਦੇ ਆ, ਕੰਨਾਂ ਦੀ ਪ੍ਰੈਕਟਿਸ ਕਰਿਆ ਕਰੋ ਮੇਰਾ ਵੀਰ। ਅਤੇ ਹੁੰਦਾ ਕੀ ਆ, ਬਸ ਗਾਣੇ 'ਚ ਮੇਨ ਦੋ ਚੀਜ਼ਾਂ ਦਾ ਯਾਦ ਰੱਖਣੀਆਂ, ਸਕੇਲ ਦਾ ਅਤੇ ਟੈਂਪੂ ਦਾ ਗਾਣੇ ਦਾ, ਹੈ ਨਾ। ਟੈਂਪੂ ਜੋ ਵੀ ਹੁੰਦਾ, ਆਈ ਡੋ ਨੋ, ਆਈ ਡਿਡ ਅੰਡਰਸਟੈਂਡ ਦਿਸ ਵੈਰੀ ਮੱਚ, ਠੀਕ ਹੈ। ਅਤੇ ਉਹਦੇ ਜਦੋਂ ਤੁਹਾਡਾ ਗਾਣੇ ਦਾ ਸਕੇਲ, ਤੁਹਾਡਾ BPM ਸਿਲੈਕਟ ਹੋ ਗਿਆ ਨਾ, ਉਹਦੇ ਬਾਅਦ ਤੁਸੀਂ ਕੀ ਲੱਭ ਕੇ ਉਹਦੇ ਕੌਰਡ ਕੱਢ ਲੈਣੇ, ਉਹਦੇ ਬਾਅਦ ਬਸ ਕੀ ਹੈ, ਉਹਦੇ ਵਿੱਚ ਸਾਰਾ ਗਾਣਾ ਉਸ ਸਕੇਲ 'ਚ ਬਣਾਉਣਾ, ਉਹਦੇ ਬਾਹਰ ਆਪਾਂ ਨੇ ਜਾਣਾ ਨਹੀਂ ਹੈਗਾ, ਉਹਦੇ ਰਿਕਾਰਡਿੰਗ ਸਾਰਾ ਗਾਣਾ ਜਿਹੜਾ ਬਣਾਉਣਾ ਹੈ ਬਸ। ਬਾਕੀ ਤੁਸੀਂ ਸੁਣਿਆ ਕਰੋ, ਵੱਧ ਤੋਂ ਵੱਧ ਗਾਣੇ ਸੁਣਿਆ ਕਰੋ, ਕਿੱਦਾਂ ਕੀ ਖੁਸ਼ੀ ਹੈ ਨਾ ਲੱਗਦਾ, ਤੁਹਾਨੂੰ ਇੱਕ ਆਈਡੀਆ ਮਿਲੂਗਾ, ਹੈ ਨਾ। ਬਾਕੀ ਥੈਂਕ ਯੂ ਆ, ਅਗਲੀ ਵੀਡੀਓ 'ਚ ਇਹਦਾ ਲੈਵਲਿੰਗ ਕਰਾਂਗੇ ਅਤੇ ਮਿਕਸਿੰਗ ਕਰਾਂਗੇ, ਠੀਕ ਹੈ। ਅਤੇ ਵੋਕਲ ਫਾਈਨਲ ਰਿਕਾਰਡਿੰਗ ਲਾਸਟ 'ਚ ਕਰਾਂਗੇ, ਫਿਲਹਾਲ ਇਹਦੀ ਅਗਲੀ ਵੀਡੀਓ ਆਏਗੀ ਮਿਕਸਿੰਗ ਦੀ। ਅਤੇ ਮੇਰਾ ਵੀਰ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਵਧੀਆ ਲੱਗੀ ਇੱਕ ਲਾਈਕ ਅਤੇ ਕਮੈਂਟ ਕਰ ਦਿਓ। ਥੈਂਕ ਯੂ।